परम सत्कारयोग मेरे बहुत ही प्यारे नौजवान बुजुर्ग मेरिया किसान भैणा हरियाणा मध्य प्रदेश यूपी बिहार महाराष्ट्र तो इस अंदोलन दे विच शामिल समूह किसान वीर फतेह प्रवान करो। वाहिगुरु जी का खालसा वाहिगुरु जी की फतेह। प्यारे दोस्तों मेरा ख्याल है जिस वेले ये बीबी बोल के चले गए है फिर हुण साडे वर्गे बंदे दे कुछ होर बोलण दी गल बाकी नहीं रहेगी। सारे खुलासे लड़की ने करते है कि किहे जी सोच है इन्हां लोकां दी ते की ये कर रहे ने। सारा संसार इस गल नूं समझ चुकिया है। जिस दिन ये घटनाक्रम नूं इन्हां ने अंजाम दिता है उस दिन एक किसान जिहदे कोले 3.5 किले जमीन है अमृतसर एरिए तों सारी लीडरशिप नूं फोन करदा रहा। बेचारे ने मैनूं भी पता नहीं किन्ने फोन कीते होणगे लेकिन रात भर उस दिन मीटिंगां चलदियां रहियां विचार चर्चा हुंदी रही कि सानूं हुण इहदे ते की करना चाहीदा है। ते 10:30 बजे वेला होया ते मैं देखिया फोन आया है किसे वीर दा। ते 2:30 बजे जदों मैं उहदा फोन वेख्या ते जदों उहदे नाल गल हुई वो आदमी भुब्बा मार के रोन लग गया। मैं आख्या भी तुसी दिल ना थोड़ा करो असी पहले ही साडे मन दे उत्ते ये गल दा बहुत ठेस पहुंची है। तो मेरा गल करन दा मतलब सारी कहानी जो है साडी भैन इत्थे बोल के गई है उस बंदे ने घट्टो घट्ट 1/2 घंटा मेरे नाल आपदा दिल हौला कीता गल्लां कीतियां ते यही सारी कहानी उस बीबी उस वीर ने कीती जो ये बीबी करके गई है। सो ये लोग एक सच है ये भैन जिहड़ी गल करके गई है बिल्कुल 101% सच है। ये हार चुकी है सरकार हार चुकी है कोई भुलेखा नहीं। जदों खिडारी तुसीं देखदे हो मेरा ख्याल है रैसलिंग रूसलिंग तां तुसीं बहुत देखी दे हो कई बार टीवी चैनलों पर चलते होंगे इन्हां दे गेम गूम चलती है जदों ते जदों खिडारी नूं पता लगे ना कि मेरे उत्ते ये खिडारी भारा है ते खिडारी दे ओ अखां दे विच उंगलां मारन दी कोशिश भी करदा है। ये ओ कुछ कर रही है सरकार कि किसे ना किसे तरीके दे नाल इन्हां लोकां दे हौसले तोड़े जाण इन्हां दा भाईचारा खिलारिया जावे और उस भाईचारे नूं साडे वीरां ने देखो भाईचारा खिलार के इन्होंने करिया की जो लोगों के इधरले पासे बहुत इस तरह का मैसेज खिलारता तो रात को गाजीपुर बॉर्डर के उत्ते बड़ी फोर्स लैके नाल आपदे गुंडे लैके हमला किया साडे वीर के उत्ते युद्धवीर होर के उत्ते उत्ते जिहड़े रिकेश टकैत होरी बैठे ने उन्होंने जाके तो चलो खैर असी जिन्ने कि मेरे नेड़े आगू साहिबान सी उन्हां नूं नाल लैके मैं उस वेले एक प्रेस कॉन्फ्रेंस की लगभग 11:30 बजे सी उस वेले असी उस वेले भी ये गल कही सीगी कि किते ये ना सोच ले सरकार कि तुहाडी इस चाल दे नाल किसान खिलर गए होणगे किसान टुट गए होणगे किसानां दा आपसी एकता सांझ टुट गई होएगी। अगर उत्थे गाजीपुर दे विच साडे यूपी दे वीर जिहड़े बैठे ने अगर उन्हां दे बैठिआं ते कोई सरकार बल प्रयोग करदी आ किसी तरह का कोई उन्हां दे उत्ते धक्का हुंदा है तां असीं पिछे नहीं हटांगे। उस वेले बड़े भावक होके रकेश टकैत ने भी आपदे भाईचारे नूं एक सुनेहा दिता एक मैसेज दिता असी भी ये एहसास किया कि जेकर किते
साड़ी कोई भावना नहीं है यह। मैं सारी गल उत्थे भी की, जे दोबारा लंबी गल करिए गल होर लंबी बनती है, उन्नी लोड़ गल करन दी नहीं है कि भी तिरंगा दे तिरंगे नूं पैदा करन दे विच अपना सारिआं दा बहुत वड्डा योगदान है। इस करके ये महसूस ना करो किसी एक बंदे ने जेकर यह करता तो वो पिछे आपां इह ना जाइए। तुसी तकड़े होवो, आपां एकता बनाईए। सरकार दी एक चाल है, सरकार दा एक षडयंत्र आपां नूं खिलार के अपनी जमीन दे उत्ते कब्जा करन दा, अपने इस अंदोलन नूं तोड़न दा, अंदोलन नूं खिलारन दा। मेरा ख्याल है वीर राकेश टकैत दी बयान साडी बेनती प्रवान करके हरियाणा यूपी दे रातां नूं किसान उस वेले जिस वेले असी उह प्रैस कॉन्फ्रेंस कर रहे सीगे ते 15,000 किसान उस वेले उहदे नाल जुड़िया होया सी, उस वेले रात नूं 11:30 बजे ਤਾਂ ਉੱਥੋਂ ਲੋਕਾਂ ਦੇ ਵਿੱਚ ਆਪਣੇ ਆਪ ਇੱਕ ਉਤਸ਼ਾਹ ਜਾਗਿਆ ਅਤੇ ਮੁੜ ਦੁਬਾਰਾ ਜਿਹੜਾ ਗਾਜ਼ੀਪੁਰ ਬਾਰਡਰ ਦੇ ਉੱਤੇ ਜਿੱਥੇ ਕਿਸਾਨਾਂ ਦੀ ਗਿਣਤੀ 8,000 ਤੋਂ ਵਧੀ ਨਹੀਂ ਸੀ ਕਦੇ, ਔਰ ਉੱਥੇ ਗਿਣਤੀ ਰਾਤੋ ਰਾਤ 30,000 ਤੋਂ 35,000 ਕਿਸਾਨ ਉੱਥੇ ਪਹੁੰਚਿਆ ਰਾਤੋ ਰਾਤ। ਉਸ ਅੰਦੋਲਨ ਨੂੰ ਮੁੜ ਦੁਬਾਰਾ ਮਜ਼ਬੂਤ ਕੀਤਾ ਅਤੇ ਧੰਨਵਾਦ ਕਰਦੇ ਹਾਂ ਸਾਡੇ ਵੀਰ ਦਾ ਰਾਕੇਸ਼ ਟਕੈਤ ਦਾ, ਜਿਹੜਾ ਉਹਨਾਂ ਹਾਲਾਤਾਂ ਦੇ ਵਿੱਚ ਬੜੇ ਸੰਜਮ ਦੇ ਨਾਲ ਲੜਿਆ, ਬੜੇ ਸੰਜਮ ਨਾਲ ਲੜਿਆ। ਉਸ ਵੇਲੇ ਉਹਦੇ ਕੋਲ 2,500-3,000 ਕਿਸਾਨ ਬੈਠੇ ਸੀ, ਆਏ ਨਹੀਂ ਸੀ ਕਿਹਾ ਕਿ ਰਾਕੇਸ਼ ਟਕੈਤ ਕੋਈ ਇਕੱਲਾ ਬੈਠਾ ਉੱਥੇ। ਬੜੇ ਸੰਜਮ ਤੋਂ ਕੰਮ ਲਿਆ, ਕਿਉਂਕਿ ਸਰਕਾਰ ਚਾਹੁੰਦੀ ਇਹ ਹੈ ਕਿ ਜੇ ਤਾਂ ਰਾਕੇਸ਼ ਟਕੈਤ ਦੇ ਕਿਸਾਨ ਉੱਠ ਕੇ ਉਹਨਾਂ ਨਾਲ ਡਾਂਗੋ ਸੋਟੀ ਹੁੰਦੇ, ਉਹਦਾ ਸਿਰਫ 200-250 ਉਹ ਜਿਹੜੇ ਆਦਮੀ ਲੈ ਕੇ ਆਉਂਦੇ ਸੀ 200-250 ਵੱਧ ਤੋਂ ਵੱਧ 500-700 ਹਜ਼ਾਰ ਹੋਏਗਾ। ਅਗਰ ਉਹਨਾਂ ਨਾਲ ਟੱਕਰ ਲੈਂਦੇ ਤਾਂ ਇਹ ਅੰਦੋਲਨ ਨੇ ਇਹ ਬਣ ਜਾਣਾ ਸੀਗਾ ਕਿ ਇਹ ਲੋਕ ਆ ਜਿਹੜੇ ਇਹ ਦੰਗਾਈ ਨੇ, ਇਹ ਦੇਖੋ ਦੰਗਾ ਕੀਤਾ ਇਹਨਾਂ ਲੋਕਾਂ ਨੇ, ਇਹ ਕੀਤਾ ਉਹ ਕੀਤਾ। ਉਹਨੇ ਬੜੇ ਸੰਜਮ ਦੇ ਨਾਲ ਉਹਦਾ ਮੁਕਾਬਲਾ ਕੀਤਾ। ਉਸ ਤੋਂ ਬਾਅਦ ਟਿੱਕਰੀ 'ਤੇ ਵੀ ਇਹ ਕੁਛ ਹੋਇਆ, ਇੱਟਾਂ ਬੱਟੇ ਚਲਾਏ ਗਏ। ਆਹ ਸਾਡੇ ਮਗਰਲੇ ਪਾਸੇ ਆਪਣੇ ਜਮ੍ਹਾਂ ਗੁਆਂਢ ਆ ਕੇ ਇੱਥੇ ਘਟਿਆ, ਇਹਦਾ ਘਟੀਆ ਕੰਮ ਕੀਤਾ ਇਹਨਾਂ ਲੋਕਾਂ ਨੇ ਆ ਕੇ। ਸਿਰਫ ਇਹ ਸੋਚ ਲਿਆ ਹੋਣਾ ਹੈ ਕਿ ਸ਼ਾਇਦ ਮਤਲਬ ਚਲੋ ਸਾਡੇ ਆਪਸੀ ਫਰਕ ਹੋ ਸਕਦੇ ਨੇ, ਵਿਚਾਰਾਂ ਦੇ ਫਰਕ ਹੋ ਸਕਦੇ ਨੇ, ਲੇਕਿਨ ਉਹ ਕਿਤੇ ਇਹ ਨਹੀਂ ਹੈ ਕਿ ਜਿਹੜੇ ਉੱਥੇ ਸਾਡੇ ਬੀਬੀਆਂ ਬੈਠੀਆਂ ਨੇ, ਸਾਡੇ ਜਿਹੜੇ ਕਿਸਾਨ ਬੈਠੇ ਨੇ ਉਹ ਕੋਈ ਓਪਰੇ ਨੇ। ਉਸ ਵੇਲੇ ਜਿਸ ਵੇਲੇ ਇੱਥੇ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਜਾ ਰਿਹਾ ਸੀਗਾ, ਸਾਡੀ 7 ਮੈਂਬਰੀ ਕਮੇਟੀ ਦੀ ਮੀਟਿੰਗ ਚੱਲ ਰਹੀ ਸੀ ਉੱਥੇ ਆਫਿਸ ਦੇ ਵਿੱਚ। ਉਸ ਵੇਲੇ ਜਦੋਂ ਸਾਨੂੰ ਸੂਚਨਾ ਮਿਲੀ, ਅਮਿਤ ਸ਼ਾਹ ਦੇ ਨਾਲ ਯੁੱਧਵੀਰ ਜੀ ਨੇ ਗੱਲ ਕੀਤੀ, ਉੱਥੇ ਸਾਡੇ ਵਿੱਚ ਸੀ ਉਹ 7 ਮੈਂਬਰੀ ਕਮੇਟੀ ਦੇ ਵਿੱਚ, ਗੱਲਬਾਤ ਕੀਤੀ ਕਿ ਤੁਹਾਡੀ ਬਹੁਤ ਘਟੀਆ ਕਰਤੂਤ ਹੈ, ਇਹਦੇ 'ਤੇ ਇਹਦੇ ਤੋਂ ਬਾਅਦ ਆਓ, ਪੂਰੇ ਦੇਸ਼ ਨੂੰ ਤੁਸੀਂ ਭੱਠੀ ਦੇ ਵਿੱਚ ਝੋਕਣ ਲੱਗੇ ਹੋ। ਇਸੇ ਤਰ੍ਹਾਂ ਦੀ ਵਰਡਿੰਗ ਸੀ ਯੁੱਧਵੀਰ ਦੀ, ਕਿਉਂਕਿ ਮੈਂ ਕੋਲੇ ਬੈਠਾ ਸੀ, ਸਾਰਿਆਂ ਨੇ ਸਾਂਝੀ ਗੱਲਬਾਤ ਕੀਤੀ। ਜਿਸ ਤਰ੍ਹਾਂ ਦਾ ਰਿਸਪੋਂਸ ਮਿਲਿਆ, ਬਹੁਤਾ ਵਧੀਆ ਰਿਸਪੋਂਸ ਨਹੀਂ ਮਿਲਿਆ ਗ੍ਰਹਿ ਮੰਤਰੀ ਵੱਲੋਂ। ਫਿਰ ਦੁਬਾਰਾ ਮੁੜ ਕੇ ਗੱਲ ਰਾਜਨਾਥ ਨਾਲ ਹੋਈ, ਉਹ ਗੱਲਬਾਤ ਰਾਜੇਵਾਲ ਜੀ ਨੇ ਕੀਤੀ। ਰਾਜੇਵਾਲ ਨੇ ਕਿਹਾ ਕਿ ਤੁਸੀਂ ਬਹੁਤ ਮਾੜਾ ਕਰ ਰਹੇ ਹੋ, ਇਹ ਤੁਸੀਂ ਇਹ ਨਾ ਸਮਝਿਓ ਕਿ ਇਹ ਗੱਲ ਇੱਥੇ ਹੀ ਮੁੱਕ ਜੂ, ਇਹ ਪੂਰੇ ਦੇਸ਼ ਦੇ ਵਿੱਚ ਤੁਸੀਂ ਅੱਗ ਮਚਾ ਰਹੇ ਹੋ, ਅੱਗ ਲਾ ਰਹੇ ਹੋ, ਅਤੇ ਜ਼ਿੰਮੇਵਾਰੀ ਸਰਕਾਰ ਦੀ ਹੋਏਗੀ ਅਗਰ ਇਹ ਘਟਨਾ ਵਾਪਰਦੀ ਹੈ ਤਾਂ। ਉਸ ਵੇਲੇ ਰਾਜਨਾਥ ਨੇ ਠੀਕ ਗੱਲ ਕੀਤੀ, ਉਹਨੇ ਕਿਹਾ ਕਿ ਰਾਜਾ ਜੀ ਤੁਸੀਂ ਐਂ ਕਰੋ, ਆਪਣੇ ਕਿਰਪਾ ਕਰਕੇ ਕਿਸਾਨਾਂ ਨੂੰ ਰੋਕੋ, ਕਿਸਾਨਾਂ ਨੂੰ ਰੋਕੋ, ਕਿਸਾਨ ਨਾ ਕੁਛ ਕਰਨ ਅਤੇ ਮੈਂ ਹੁਣੇ ਪਤਾ ਕਰਨਾ ਹੈ। ਅਸੀਂ ਕਿਹਾ ਜੀ ਠੀਕ ਹੈ, ਅਸੀਂ ਉੱਥੇ ਪਹੁੰਚਦੇ ਹਾਂ ਕਿਸਾਨਾਂ ਤੱਕ। ਅਸੀਂ ਕਜਾਰੀਆ ਸੀ ਕਿ ਬਹੁਤ ਦੂਰ ਨਹੀਂ ਸੀ, ਕਜਾਰੀਆ ਵੀ ਉੱਧਰ ਆਉਣਾ ਸੀ। ਤਾਂ ਮੇਰਾ ਖਿਆਲ ਹੈ
ਉੱਥੋਂ ਅਸੀਂ ਟੈਲੀਫੋਨ ਕੀਤਾ ਇੱਥੇ ਕਿ ਤੁਸੀਂ ਆਪਣੇ ਕਿਸਾਨਾਂ ਨੂੰ ਰੋਕੋ, ਕਿਤੇ ਭਾਵਕ ਹੋ ਕੇ ਆਪਣੇ ਕਿਸਾਨ ਉਹਨਾਂ ਦੇ ਗੱਲ ਪੈ ਜਾਣ ਦੇ, ਕਿਤੇ ਇਹ ਉਹਨਾਂ ਨੂੰ ਮੌਕਾ ਮਿਲ ਜਾਏ ਕਿ ਦੇਖੋ ਆਹ ਤੁਹਾਡੇ ਕਿਸਾਨਾਂ ਨੇ ਕਰਤਾ, ਤੁਹਾਡੇ ਕਿਸਾਨਾਂ ਨੇ ਕਰਤਾ, ਆਪਣੇ ਨੂੰ ਰੋਕੋ ਇੱਥੇ ਇੱਕ ਵਾਰੀ। ਉਹ ਕੋਸ਼ਿਸ਼ ਹੋਈ ਸਾਰਿਆਂ ਨੇ, ਤੁਸੀਂ ਬੜਾ ਸੰਜਮ ਤੋਂ ਕੰਮ ਲਿਆ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ। ਮੇਰੇ ਯੂਥ ਨੇ ਬਹੁਤ ਸੰਜਮ ਤੋਂ ਕੰਮ ਲੈ ਕੇ ਉਸ ਮੌਕੇ ਨੂੰ ਸੰਭਾਲਿਆ। ਤਾਂ ਮੇਰੇ ਦੋਸਤੋ, ਇਹ ਸਰਕਾਰ ਦੇ ਹਾਰੇ ਹੋਣ ਦੀ ਨਿਸ਼ਾਨੀ ਹੈ। ਇਹਦੇ ਘਟੀਆ ਕੰਮਾਂ ਦੇ ਉੱਤੇ ਜੋ ਸਰਕਾਰ ਉਤਰਿਆ, ਇਹਦਾ ਮਤਲਬ ਸਰਕਾਰ ਕੋਲ ਕੋਈ ਹੋਣਾ ਕਿਸੇ ਪਾਸੋਂ ਕੋਈ ਜਵਾਬ ਨਹੀਂ। ਮੈਂ ਬੇਨਤੀ ਕਰਾਂ, ਬਜਟ ਸੈਸ਼ਨ ਸ਼ੁਰੂ ਹੋ ਗਿਆ ਹੈ, ਸਾਨੂੰ ਕਿਸੇ ਵੀ ਹਾਲ 'ਚ ਕੁਛ ਵੀ ਹੋਵੇ, ਜਿੰਨੀ ਦੇਰ ਤੱਕ ਬਜਟ ਸੈਸ਼ਨ ਚੱਲਦਾ ਹੈ, ਸ਼ਾਂਤੀਪੂਰਵਕ ਢੰਗ ਦੇ ਨਾਲ ਇਹ ਅੰਦੋਲਨ ਚਲਾਉਣਾ ਹੀ ਚਲਾਉਣਾ, ਭਾਵੇਂ ਕੁਛ ਵੀ ਹੋਵੇ, ਕਿਉਂਕਿ ਇਸ ਬਜਟ ਸੈਸ਼ਨ ਦੇ ਵਿੱਚੋਂ ਤੁਹਾਡੇ ਕਾਨੂੰਨਾਂ ਦੇ ਉੱਤੇ ਜਾ ਕੇ ਅੰਦਰ ਬਹਿਸ ਹੋਣੀ ਹੈ, ਵਿਚਾਰ ਹੋਣੀ ਹੈ। ਇੱਥੇ ਤੁਸੀਂ ਬਾਹਰ ਬੈਠੇ ਹੋਣੇ, ਸ਼ਾਂਤਮਈ ਢੰਗ ਦੇ ਨਾਲ ਬੈਠੇ ਹੋਣੇ ਲਾਜ਼ਮੀ ਹੋ। ਤਾਂ ਮੇਰੇ ਦੋਸਤੋ, ਮੈਂ ਇੱਕ ਫਿਰ ਇਹ ਕਹਿ ਰਿਹਾ, ਸਾਡੀ ਸਰਕਾਰ ਨੂੰ ਕਿ ਮਤ ਸੋਚੇ ਸਰਕਾਰ ਕਿ ਕਿਸੇ ਵੀ ਬਾਰਡਰ ਤੇ ਸਾਡੇ ਫਰਕ ਹੋਣਗੇ, ਲੀਡਰਾਂ ਨਾਲ ਫਰਕ ਹੋ ਸਕਦੇ ਨੇ, ਕਿਸੇ ਦੀ ਕੋਈ ਵਿਚਾਰਧਾਰਾ ਨਾਲ ਵੀ ਫਰਕ ਹੋ ਸਕਦਾ ਸਾਡਾ, ਲੇਕਿਨ ਸਾਡਾ ਕਿਸਾਨ, ਸਾਡੇ ਪਰਿਵਾਰ, ਸਾਡੇ ਬੱਚੇ ਉਹ ਸਾਡੇ ਨੇ, ਔਰ ਉਹਨਾਂ ਦੇ ਲਈ ਅਸੀਂ ਸਾਰੇ ਇੱਕਜੁੱਟ ਰਹਾਂਗੇ, ਹਰ ਹਾਲ ਦੇ ਵਿੱਚ ਸ਼ਾਂਤੀ ਰੱਖਦਿਆਂ ਹੋਇਆਂ ਆਪਾਂ ਇਸ ਅੰਦੋਲਨ ਨੂੰ ਅੱਗੇ ਲੈ ਕੇ ਜਾਣਾ ਹੈ। ਪਰਸੋਂ ਮੈਂ ਦੇਖਿਆ ਤੁਸੀਂ ਬਹੁਤ ਸਤਰਕ ਸੀ, ਪਰਸੋਂ ਵਿਦਾਸ ਨੇ ਗੇੜਾ ਮਾਰਿਆ, ਬਾਹਰ ਨਿਕਲ ਕੇ ਵੇਖਿਆ, ਅਤੇ ਰਾਤ ਮੈਂ ਇੱਥੇ ਜੋ ਆਇਆ ਉਹ ਪਿੱਛੇ ਤੱਕ ਇੱਕ ਟਰੈਕਟਰ 'ਤੇ ਗੇੜਾ ਮਾਰਿਆ, ਉਹ ਮਗਰਲੇ ਪਾਸੇ ਜਿਹੜੇ ਸਾਡੇ ਕਿਸਾਨ ਦੂਰ ਬੈਠੇ ਨੇ ਉਹ ਬੜੇ ਸਤਰਕ ਨੇ, ਉਹ ਆਪਣੇ ਆਪ ਨੂੰ ਸੰਭਾਲਣ ਦਾ ਪ੍ਰਯਾਸ ਕਰ ਰਹੇ, ਯਤਨ ਕਰ ਰਹੇ ਨੇ। ਪਰ ਜਿਹੜੇ ਆਪਾਂ ਨੇੜੇ ਬੈਠੇ ਹਾਂ ਇੱਧਰ ਨੂੰ, ਇੱਥੇ ਮੈਨੂੰ ਥੋੜ੍ਹੀ ਜਿਹੀ ਐਂ ਲੱਗਿਆ ਵੀ ਜਿਵੇਂ ਥੱਕ ਕੇ ਸੌਂਗੇ ਹੁੰਦੇ ਹਾਂ ਆਪਾਂ। ਦੋਸਤੋ, ਇਹ ਘਟੀਆ ਲੋਕ ਕਿਸੇ ਵੀ ਵੇਲੇ ਘਟੀਆ ਹਰਕਤ ਨੂੰ ਅੰਜਾਮ ਦੇਣ ਦਾ ਕੋਸ਼ਿਸ਼ ਕਰ ਸਕਦੇ ਹੈ, ਕਿਉਂਕਿ ਕਰ ਰਹੇ ਆ ਆਪਣੀਆਂ ਅੱਖਾਂ ਦੇ ਸਾਹਮਣੇ। ਕੋਈ ਇਹ ਨਹੀਂ ਹੈ ਕਿ ਇਹਨਾਂ ਦੇ ਕੋਲੋਂ ਨਹੀਂ ਜੀ ਨਹੀਂ, ਇਹ ਤਾਂ ਸਰਕਾਰ ਹੈ ਤਾਂ ਹੋ ਨਹੀਂ ਸਕਦਾ, ਇਹ ਤਾਂ ਗੱਲ ਹੈ ਹੀ ਨਹੀਂ, ਤਾਂ ਖਤਮ ਹੋ ਗਈ ਗੱਲ ਹੈ। ਸਾਨੂੰ ਸਾਰਿਆਂ ਨੂੰ ਮੇਰੀ ਹੱਥ ਬੰਨ ਕੇ ਬੇਨਤੀ ਹੈ, ਸਤਰਕ ਰਹਿਣ ਦੀ ਲੋੜ ਹੈ, ਬਹੁਤ ਸਤਰਕ ਹੋਣ ਦੀ ਲੋੜ ਹੈ। ਇੱਥੇ ਸਤਰਕਤਾ ਦੇ ਨਾਲ ਰਾਤਾਂ ਨੂੰ ਜਾ ਕੇ ਪਹਿਰੇ ਦੇ ਕੇ ਇਸ ਅੰਦੋਲਨ ਨੂੰ ਸਫਲਤਾ ਤੱਕ ਲੈ ਕੇ ਜਾਣਾ ਹੈ। ਸਫਲਤਾ ਜ਼ਰੂਰੀ ਹੈ। ਆ ਜਿਵੇਂ ਜਿੱਧਰੋਂ ਸਾਈਡਾਂ ਤੋਂ ਗਲੀਆਂ ਆ ਰਹੀਆਂ ਨੇ, ਪਿੰਡਾਂ ਦੀ ਸਾਈਡਾਂ ਤੋਂ ਗਲੀਆਂ ਆ ਰਹੀਆਂ ਨੇ, ਮੇਰੀ ਇੱਕ ਬੇਨਤੀ ਮੰਨ ਲਓ ਸਾਰੇ ਮੇਰੇ ਵੀਰ, ਮਗਰ ਮੈਂ ਦੇਖ ਕੇ ਆਇਆ ਰਾਤ 3 ਵਜੇ ਇੱਥੇ ਸੀ ਅਸੀਂ, ਉਹ ਸਾਰਾ ਕੁਛ ਜਿੰਨੀਆਂ ਵੀ ਗਲੀਆਂ ਆਉਂਦੀਆਂ ਨੇ ਇਹਨਾਂ ਗਲੀਆਂ 'ਤੇ ਆਪਣੇ ਆਪ ਨੂੰ ਵਲੰਟੀਅਰ ਮੰਨ ਕੇ ਸਾਰੇ, ਹੁਣ ਇੱਕ ਤੇ ਨਾ ਛੱਡੀਏ ਆਗੂਆਂ ਦਾ ਕੰਮ ਹੈ, ਜਿਹੜੇ ਅਸੀਂ ਵਲੰਟੀਅਰਾਂ ਦੀ ਫੋਰਸ ਇਹਨਾਂ ਦਾ ਕੰਮ ਹੈ, ਆਪਣਾ ਪਰਿਵਾਰ ਬਹੁਤ ਵੱਡਾ ਹੁੰਦਾ ਜਾਂਦਾ ਹੈ, ਅਤੇ ਜਿੰਨਾ ਪਰਿਵਾਰ ਵੱਡਾ ਹੁੰਦਾ ਜਾਂਦਾ ਹੈ ਉੰਨੀ ਸਾਨੂੰ ਚਿੰਤਾ ਅਤੇ ਇਹਨਾਂ ਦਾ ਫਿਕਰ ਵੀ ਵੱਡਾ ਹੁੰਦਾ ਜਾਂਦਾ ਹੈ। ਸੋ ਇਸ ਕਰਕੇ ਇਹਨਾਂ ਗਲੀਆਂ ਦੇ ਇਲਾਕਿਆਂ ਦੇ ਉੱਤੇ ਹਰ ਹਾਲ ਦੇ ਵਿੱਚ ਤੁਹਾਡੇ 20 ਆਦਮੀ, 10-10 15-15 ਆਦਮੀ ਬੈਠ ਕੇ ਰਾਤ ਨੂੰ ਤੁਸੀਂ ਉਸ ਵੇਲਾ ਨਿਭਾਇਆ ਜਦੋਂ ਤੁਹਾਡੇ 3 ਦਿਨ ਲਗਾਤਾਰ ਮੀਂਹ ਪਈ ਗਿਆ, ਉਹ ਠੰਡ ਨੇ ਨਹੀਂ ਤੁਹਾਡਾ ਨੁਕਸਾਨ ਕੀਤਾ, ਸਾਡਾ ਭੋਵਾਂ ਦੀਆਂ ਰਾਤਾਂ ਨੁਕਸਾਨ ਨਹੀਂ ਕਰ ਸਕੀਆਂ, ਅਸੀਂ ਹੁਣ ਤੇ ਮਤਲਬ ਬਹੁਤ ਠੀਕ ਮੌਸਮ ਦੇ ਵਿੱਚ ਆ ਗਏ ਹਾਂ। ਸੋ ਸਾਡੀ ਬੇਨਤੀ ਹੈ ਕਿ ਉਹਦੇ ਉੱਤੇ ਜ਼ਰੂਰ ਧਿਆਨ ਰੱਖਿਆ ਕਰੋ, ਰਾਤ ਨੂੰ ਉਹਨਾਂ ਗਲੀਆਂ ਨੂੰ ਸੁਣਿਆ ਨਾ ਛੱਡੋ। ਇਹ ਜ਼ਰੂਰੀ ਨਹੀਂ ਕਿ ਤੁਹਾਡੇ ਉੱਤੇ ਹਮਲਾ ਕੋਈ ਇਸ ਤਰ੍ਹਾਂ ਤੀਰ ਤਲਵਾਰ ਬੰਦੂਕ ਨਾਲ ਹੀ ਕਰਨ, ਤੁਹਾਡਾ ਰਾਸ਼ਨ ਪਿਆ, ਅਗਰ ਤੁਹਾਡੇ ਰਾਸ਼ਨ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਮਿਲਾ ਕੇ ਸੁੱਤਿਆਂ ਪਿਆ ਤੋਂ
बहुत बड़ा नुकसान हो जाएगा। किसी जी भी घटिया हरकत लोग कर सकते हैं। सो मेरे दोस्तों, मैं फिर तो अंत दे विच तुहानू सारयां नू, क्योंकि बहुत लंबा नहीं है अवकाश, जी मैं फिर मेरी बेनती है कि हरियाणा जिस तरीके दे नाल जिस तरह हरियाणा यूपी इन्हां वीरां ने मुड़ दुबारा मोर्चा संभालिया है और उन्हां दा मोर्चा संभाल लेना एक मोदी दी इन्हां करतूतां दे उत्ते मोदी दे मूंह ते इक चपेड़ है कि तू करना की चाहुंदा सीगा ते लोग फिर आपदे मैदान च डटे होए ने। अज साडे इत्थे आके स्टेज ते एक हिंदू महासभा तो साडी भैण दा आके बोल के सारा कुछ खुलासे करदा, इह सिद्ध करदा कि हिंदू सिख दा कोई रौला नहीं, साडे अंदोलन नूं भटकाउण वास्ते यतन कर ले इन्हां ने ते करनगे, होर बहुत कुछ करनगे, बड़ा कुछ है इन्हां कोल, बड़े षडयंत्रकारी ने। सो साडी बेनती है, ना ते कोई हिंदू साडा दुश्मन है, ना सिख हिंदुआं दा दुश्मन है, असी सारे एक ते एक होके लड़ांगे, एक होके जितांगे। किसान हिंदू नहीं, किसान सिख नहीं, किसान मुसलमान नहीं, किसान ईसाई नहीं, किसान केवल किसान है। ते अज उह सारे दा सारा किसान लड़ाई दे मैदान दे विच है। इत्थे बहुत रंगां दे लोक बैठे ने। जे किते मैं पहलां इक दिन गल करके गया सी कि जे किते सुबह नितनेम दे नाल स्टेज शुरू हुंदी है तां किते ना किते नमाज भी पढ़ी जा रही है इस अंदोलन दे विच, किते ना किते इस अंदोलन दे विच पूजा पाठ वो भी हो रहे है, किते ना किते हवन हो रहे ने। सो ये सारे धर्मां दा सुमेल है, सारे एक होके आपां लड़ाई लड़ रहे हैं। मुड़ तुहाडी जिहड़ी एकता है ये सरकार नूं चुभण लगी है फिर। सो किसे चाल च नहीं आउणा, मेरी हथ बन के बेनती है। ते एक मैं अर्ज कर रहा लास्ट दे उत्ते, क्योंकि जिहड़ा हरियाणा साडे नालों थोड़ा जिहा ज्यादे गर्म खून है, पंजाब दे नौजवान और हरियाणा दे नौजवान, कई वारी साडा कोई माड़ा मोटा गल्लां मैं नंगना है, तू गड्डी पिछे कर, तू आपदा ट्रैक्टर पिछे कर, मैं नंगना है, मैं नंगना है, कितने छोटी जी गल पिछे एक दूजे दे नाल तकरार नहीं करनी, सारिआं ने मिल के रहना है। इह साडा पिंड वसिआ होइआ है, इहनूं पिंड बना के एक दूजे नूं गल वकड़ी दे विच लै के असीं इह मोर्चा जितना है ते जित वल नूं वध रहे हां प्यारिओ। ते नाल मैं लास्ट दे उत्ते बेनती कर रहा कि कुछ नहीं हो रहा, सिर्फ यह कुछ नहीं कर सकदियां सुन सरकार तुहाडे ते, कख नहीं कर सकदे, लेकिन एक जुट ते आ पूरे तरीके नाल अमन शांति बनाई रखियो जिवें बैठे हो। ये जिहड़े छोटियां मोटियां घटनावां जिहड़ियां करदे आ ना, ये तुहानू गुस्सा चढ़ाउणा चाहुंदे आ, गुस्से चाहुंदे, ये हरख दे विच आ के कुछ साडे ते करन, साडे कोई बंदियां नूं कुट-फाट करन, साडे कोई बंदियां नूं मारन, ते फिर कहीए वी आ देखो इन्हां ने करता है दंगा फैलाउण दी कोशिश कर रहे ने। अपने वल्लों ये नहीं होना चाहिए, आपां इहदे तों पूरा बचा रखना। मैं कल भी बेनती कीती सी कि जिन्नी गिनती च तुसीं हो इत्थे, जिड्डी वड्डी गिनती च आपां बैठे हैं, इहनूं जेकर वेख्या जावे अगर वो गुंडागर्दी करन वाले, अगर वो गुंडागर्दी करन वाले कोई 10-15-20 हज़ार आ भी जान, मैं 20 हज़ार तिकर दी गल कीती है, अगर तुसी किते सतर्कता दे नाल दा मुकाबला करन बारे सोच बैठो
ਤਾਂ ਜਿੱਡੀ ਗਿਣਤੀ 'ਚ ਤੁਸੀਂ ਇੱਥੇ ਬੈਠੇ ਹੋ ਨਾ, ਤੁਸੀਂ ਉਹਨਾਂ ਦੇ ਇੱਕ ਆਦਮੀ ਦੇ ਮਗਰ ਪੰਜ ਬੈਠੇ ਹੋ। ਪੰਜ ਉਹ ਪੰਜਾਂ ਵਾਸਤੇ ਇੱਕ ਬਹੁਤ ਵੱਡੀ ਚੀਜ਼ ਨਹੀਂ ਹੈ, ਉਹਨੂੰ ਫੜ ਕੇ ਵੀ ਮੁਸ਼ਕਾ ਦੇ ਸਕਦੇ ਹੋ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਉਹਨੂੰ ਹਥਿਆਰ ਨਾਲ ਕੁੱਟਣ ਦੀ ਮਾਰਨ ਦੀ ਬਜਾਏ ਜੇ ਕਿਤੇ ਤੁਸੀਂ ਇਹ ਕਰ ਗਏ ਤੇ ਤੁਸੀਂ ਇੱਕ ਸਾਬਤ ਕਰ ਦਿਓਗੇ, ਸਬੂਤ ਦੇ ਦਿਓਗੇ ਕਿ ਉਹਨੇ ਗੁੰਡੇ ਭੇਜੇ ਤੇ ਇਹਨਾਂ ਨੇ ਸਬਰ ਦੇ ਨਾਲ ਜਬਰ ਦਾ ਮੁਕਾਬਲਾ ਕਰਦਿਆਂ ਹੋਇਆ ਆਹ ਬੰਨ ਕੇ ਭਾਏ ਬੈਠੇ ਨੇ। ਔਰ ਇਹ ਖਬਰ ਜਿਹੜੀ ਇਹ ਵਰਲਡ ਦੇ ਵਿੱਚ ਚੱਲੇਗੀ ਤੁਹਾਡੇ ਸਬਰ ਤੇ ਉਹਦੇ ਜਬਰ ਦੀ। ਸੋ ਮੇਰੀ ਬੇਨਤੀ ਹੈ, ਪ੍ਰਵਾਨ ਕਰ ਲਿਓ, ਤੁਸੀਂ ਮੇਰੇ ਵੀਰ ਹੋ, ਭੜਕਾਹਟ ਦੇ ਵਿੱਚ ਨਹੀਂ ਆਉਣਾ, ਬਿਲਕੁਲ ਭੜਕਾਹਟ ਦੇ ਵਿੱਚ ਨਹੀਂ ਆਉਣਾ, ਸ਼ਾਂਤੀ ਬਣਾ ਕੇ ਰੱਖਿਓ। ਕਿੰਨੇ ਵੀਰ ਮੇਰੀ ਇਸ ਗੱਲ ਨਾਲ ਸਹਿਮਤ ਆ, ਮੇਰੇ ਨਾਲ ਹੱਥ ਖੜੇ ਕਰਕੇ ਪਹਿਲਾਂ ਜਾਏ ਸਹਿਮਤ ਹੋ ਸਾਰੇ, ਹੱਥ ਬੰਨ ਕੇ ਬੇਨਤੀ ਹੈ ਇੱਕ ਕੰਮ ਹੋਰ ਕਰ ਲਿਓ, ਆਪਣੇ ਆਪ ਨੂੰ ਬਜਟ ਸੈਸ਼ਨ ਦੇ ਦੌਰਾਨ ਇਹ 100% ਇਹਨਾਂ ਨੇ ਇਹ ਕਰਨੇ ਹੈ। ਤੁਸੀਂ ਇੱਕ ਕੰਮ ਕਰ ਲਿਓ, ਉਹਨੇ ਦਿਨ ਅਗਰ ਤੁਸੀਂ ਕਿਤੇ ਖੁਦ ਇਹ ਕੰਮ ਡਿਊਟੀ ਸੰਭਾਲ ਲਓ ਕਿ ਪਹਿਲਾਂ ਅਸੀਂ ਆਪਣੇ ਪਰਿਵਾਰ ਦੇ ਤੇ ਅਸੀਂ ਪਰਿਵਾਰ ਹਾਂ, ਸਾਰੇ ਜਿੱਥੇ ਬੈਠੇ ਅਸੀਂ ਪਰਿਵਾਰ ਬੈਠੇ ਹਾਂ, ਅਸੀਂ ਪੰਜ ਪਰਿਵਾਰ ਬੈਠੇ, ਅਸੀਂ ਸੱਤ ਪਰਿਵਾਰ ਬੈਠੇ, ਅਸੀਂ 10 ਪਰਿਵਾਰ ਬੈਠੇ ਹਾਂ, ਉਹਨਾਂ 10 ਪਰਿਵਾਰਾਂ ਦਾ ਪਹਿਰਾ ਅਸੀਂ ਆਪ ਦੇਣਾ। ਅਗਰ ਤੁਸੀਂ ਇਹ ਡਿਊਟੀ ਸੰਭਾਲ ਜਾਓ ਔਰ ਅਸੀਂ ਤੁਹਾਡੇ ਵਿੱਚ ਹਾਂ, ਮੈਨੂੰ ਲੱਗਦਾ 10-15 ਦਿਨਾਂ ਦੇ ਵਿੱਚ ਵਿੱਚ, ਕਿਉਂਕਿ ਇੰਨੀ ਹਿੰਮਤ ਨਹੀਂ ਹੈ ਇਹ ਮੈਂ ਸਮਝਦਾ, ਜੇ ਇਹਦੀ ਹਿੰਮਤ ਹੁੰਦੀ ਜਿਵੇਂ ਬੀਬੀ ਗੱਲ ਕਰਕੇ ਗਈ ਨਾ ਭੈਣ ਸਾਡੀ, ਜੇ ਇਹਨਾਂ ਦੇ ਵਿੱਚ ਇਹਦੀ ਹਿੰਮਤ ਹੁੰਦੀ, ਤੁਹਾਡੇ 'ਚ ਉਹ ਹਿੰਮਤ ਹੈ ਅਤੇ ਇੱਧਰ ਵੀ ਹਿੰਮਤ ਆ, ਦੋਵਾਂ ਗੱਲਾਂ ਦਾ ਤੁਸੀਂ ਮੁਕਾਬਲਾ ਤਾਲਮੇਲ ਬਣਾ ਕੇ ਵੇਖਿਓ। ਤੁਸੀਂ ਉਸ ਹਿੰਮਤ ਵਾਲੇ ਹੋ ਜਦੋਂ ਇਹ ਕਿਹਾ ਜਾ ਰਿਹਾ ਸੀ ਕਿ ਇਹਨਾਂ ਦੇ ਸਿਰ ਵੱਢਣੇ ਹੈ, ਅਤੇ ਤੁਸੀਂ ਆਪ ਜਾ ਕੇ ਉੱਥੇ ਖੜ੍ਹਦੇ ਰਹੋ, ਜਲਾਦ ਦੇ ਮੂਹਰੇ ਕੇ ਸਿਰ ਵੱਢ ਲਓ। ਤੁਸੀਂ ਇਸ ਤਰੀਕੇ ਦੇ ਨਾਲ ਸੀਸ ਭੇਟ ਕੀਤੇ ਨੇ ਅਤੇ ਉਧਰਲੇ ਪਾਸੇ ਸਾਡੀ ਜਦੋਂ ਆਜ਼ਾਦੀ ਦੀ ਲੜਾਈ ਲੜੀ ਜਾ ਰਹੀ ਸੀ 92% ਤੁਸੀਂ ਉਹਦੇ 'ਚ, ਚਾਹੇ ਕਾਲੇ ਪਾਣੀ 'ਚ ਗਏ, ਚਾਹੇ ਗੋਲੀਆਂ ਖਾਧੀਆਂ, ਚਾਹੇ ਫਾਂਸੀਆਂ ਦੇ ਰਸਤੇ ਚੁੰਮੇ, ਉਹ ਤੁਸੀਂ 92% ਹੋ। ਅਤੇ ਇੱਧਰਲੇ ਪਾਸੇ ਬੀਬੀ ਦੱਸ ਗਈ ਹੈ ਕਿ ਮਾਫੀਆਂ ਮੰਗ ਕੇ ਭੱਜਣ ਵਾਲੇ ਜਿਹਨਾਂ ਤੋਂ ਇੰਨਾ ਹੀ ਨਹੀਂ ਚੱਲਿਆ ਗਿਆ ਕਿ ਜੇਲ੍ਹਾਂ 'ਚ ਜਾਣਾ ਪੈ ਸਕਦਾ ਹੈ, ਗੋਲੀ ਚੱਲ ਸਕਦੀ ਹੈ, ਲਾਠੀਆਂ ਝੱਲਣੀਆਂ ਪੈ ਸਕਦੀਆਂ, ਉਹ ਨਹੀਂ ਚੱਲ ਸਕੇ, ਮਾਫੀਆਂ ਮੰਗ ਕੇ ਆਏ ਨੇ, ਉਹ ਤੁਹਾਡਾ ਮੁਕਾਬਲਾ ਨਹੀਂ ਕਰ ਸਕਣਗੇ, ਪਿਆਰੋ ਨਹੀਂ ਕਰ ਸਕਣਗੇ। ਸਦਾ ਦਾ ਨਸ਼ਾ, ਸਦਾ ਦੇ ਨਸ਼ੇ 'ਚ ਬਹੁਤ ਕੁਛ ਕਰ ਜਾਂਦੇ ਨੇ ਲੋਕ, ਪਰ ਮੇਰੇ ਦੋਸਤੋ ਜਦੋਂ ਸਦਾ ਦੇ ਨਸ਼ੇ ਦੇ ਵਿੱਚ ਜੋ ਕੁਛ ਮਰਜ਼ੀ ਕਰਦੇ ਨੇ, ਸਬਰ ਅਤੇ ਜਬਰ ਦੀ ਟੱਕਰ ਦੇ ਵਿੱਚ ਹਮੇਸ਼ਾ ਸਬਰ ਦੀ ਇੱਜ਼ਤ ਹੁੰਦੀ ਹੈ, ਜਬਰ ਕਦੇ ਇੱਜ਼ਤ ਨਹੀਂ ਸਕਿਆ, ਇਹ ਤੁਸੀਂ ਦੇਖਿਆ। ਧੰਨ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 9ਵੇਂ ਮਹਾਰਾਜ ਤੱਕ ਜੋ ਕੁਛ ਵੀ ਪਿਕਚਰ ਆ ਤੁਹਾਡੇ ਸਾਹਮਣੇ ਹੈ। ਗੁਰੂ 10ਵੇਂ ਮਹਾਰਾਜ ਨੂੰ ਕਹਿ ਜ਼ਰੂਰ ਦਿੰਦੇ ਨੇ ਕਿ ਉਹਨਾਂ ਨੇ ਤਲਵਾਰ ਚੱਕੀ, ਪਰ ਮੇਰਾ ਖਿਆਲ ਹੈ ਤਲਵਾਰ ਚੱਕ ਕੇ ਮੇਰੇ ਸੱਚੇ ਪਾਤਸ਼ਾਹ ਕਦੇ ਹਮਲਾਵਰ ਹੋ ਕੇ ਨਹੀਂ ਗਏ, ਕਿਤੇ ਹਮਲਾਵਰ ਹੋ ਕੇ ਨਹੀਂ ਗਏ ਮੇਰੇ ਪਾਤਸ਼ਾਹ। ਡਿਫੈਂਸ ਕੀਤਾ, ਆਪਦੀ ਰਾਖੀ ਕੀਤੀ ਹੈ, ਅਤੇ ਇਸ ਕਰਕੇ ਅਸੀਂ ਉਸ ਗੁਰੂ ਦੀ ਔਲਾਦ ਹਾਂ। ਸ਼ਾਂਤੀ ਬਣਾ ਕੇ ਰੱਖਿਓ। ਲਾਸਟ ਦੇ ਉੱਤੇ ਮੈਂ ਫਿਰ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦਾ ਹੈ, ਇੱਕ ਮੇਰੀ ਜ਼ਿੰਮੇਵਾਰੀ ਬਣਦੀ ਹੈ ਇਸ ਅੰਦੋਲਨ ਦੇ ਵਿੱਚ ਉਹਨਾਂ 40 ਕਿਸਾਨ ਜਥੇਬੰਦੀਆਂ ਦੇ ਵੱਲੋਂ ਔਰ ਨਾਲ ਸੰਯੁਕਤ ਕਿਸਾਨ ਮੋਰਚੇ ਦੀ 7 ਮੈਂਬਰੀ ਕਮੇਟੀ ਵੱਲੋਂ ਕਿ ਮੈਂ ਸਰਕਾਰ ਨੂੰ ਘੱਟੋ ਘੱਟ ਇਸ ਗੱਲ ਦੀ ਚੇਤਾਵਨੀ ਮੇਰਾ ਦੇਣਾ ਫਰਜ਼ ਬਣਦਾ, ਔਰ ਮੈਂ ਦੇ ਰਿਹਾ ਕਿ ਦੇਖਿਓ ਕਿਤੇ ਦੇਸ਼ ਕਿਤੇ ਇਹ ਨਾ ਸੋਚਿਓ ਕਿ ਤੁਸੀਂ ਸਿੱਖ ਅਤੇ ਹਿੰਦੂ ਦੀ ਲੜਾਈ ਬਣਾ ਦਿਓਗੇ, ਔਰ ਇਹ ਦੇਸ਼ ਹੈ ਜਿਹੜਾ ਦੇਸ਼ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਨਾ ਕਰੇ ਬੀਜੇਪੀ, ਇਹ ਸਰਕਾਰ ਆਉਂਦੀਆਂ ਇਹਨਾਂ ਹਰ ਕੁਝ ਚਾਲਾਂ ਤੋਂ, ਕਮੀਨੀਆਂ ਹਰਕਤਾਂ ਤੋਂ
बाज आए और एक किसान का अंदोलन निरोल किसान का अंदोलन है इनू किसान का अंदोलन रहने दिता जाए। सो मेरी लास्ट के इन बेनती प्रवान करो। धन्यवाद जी। वाहेगुरु जी का खालसा वाहेगुरू जी की फतेह।